किला नहीं थे पर है आसपास ही से, हाँ पता नहीं नारोवाल सी या सियालकोट सी या पसरू इन्हें नहीं पता है नेड़े क्यों आंदा रहिंदा सी। अच्छा जी। ते उते ना एक सुदाई हुंदा सी उहदा नाम सी खरैती। साडी गली सी खरैती सुदाई। किन्ना वड्डा सी खरैती? काफी जवान सी उहदा। जवान सी? अच्छा। जवान सी मतलब काफी उम्र दा सी। अच्छा। ते मतलब कोई कुछ ना कुछ करदा कुड़ियां लोकी बच्चे उन्हें देख के दौड़ जांदे किसे कोल डरदा नहीं सी। अच्छा। के कुड़ी देखी ओदी गुत कमाती पकड़ के गुत तो एजेंट चढ़के देना से किसे ने काबू आए नूर सी ओ कुड़ी दा नाम जेड़ी सिद्धी सी ओ ताजी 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 करके बुलाई ताजी सी नूर दी कुड़ी सी। अच्छा अच्छा। किन्नी वड्डी सी की है? ओ ते होएगी 12 13 साल दी ओदो होनी। 12 13 साल दी सी की ताजी। छोटे सी साडे कोल मां नाल सानू बड़ी अच्छी सी सोहनी बड़ी सी साडे घर भी आंदी हुंदी सी इकबाल ओ बड़ी अच्छी सी। ਮਾਤਾ ਜੀ ਹੋਰ ਤੁਸੀਂ ਜਦੋਂ ਕਰੋਲ ਬਾਗ ਆ ਗਏ ਦਿੱਲੀ 'ਚ ਤੇ ਉਦੋਂ ਤੁਸੀਂ ਜੇ ਪਹਿਲੇ ਆ ਗਏ ਸੀ ਤੇ ਲੋਕੀ ਤੁਹਾਡੇ ਕੋਲ ਆਉਂਦੇ ਸੀਗੇ ਮਦਦ ਮੰਗਣ ਵਾਸਤੇ ਜਾਂ ਵੈਸੇ ਹੀ ਜਿਹੜੇ ਪਿੰਡ ਦੇ ਲੋਕੀ ਆਏ ਰਿਸ਼ਤੇਦਾਰ ਤੁਹਾਡੇ ਘਰ ਆਉਂਦੇ ਸੀ ਠਹਿਰਦੇ ਸੀਗੇ? ਸਾਡੇ ਘਰ ਤੇ ਬਹੁਤ ਲੋਕੀ ਆਏ ਸਾਰੇ ਆਉਂਦੇ ਹੀ ਸਾਡੇ ਕੋਲ ਸੀ। ਅੱਛਾ ਜੀ। ਕਿ ਉਹਨਾਂ ਨੂੰ ਐ ਤਾਂ ਪਤਾ ਨਹੀਂ ਅਸੀਂ ਵੀ ਤਾਂ ਲੁੱਟੇ ਪੁੱਟੇ ਆ ਪਰ ਫਿਰ ਵੀ ਅਸੀਂ ਹੈ ਤੇ ਸੈਟਲ ਸੀ ਨਾ। ਹਾਂਜੀ ਹਾਂਜੀ। ਇਸ ਕਰਕੇ ਜਿਹੜਾ ਵੀ ਆਉਂਦਾ ਸੀ ਸਾਡੇ ਕੋਲ ਹੀ ਆਉਂਦਾ। ਤੁਹਾਡੇ ਕੋਲ ਛੱਤੇ ਸੀ ਨਾ ਉਹਨਾਂ ਕੋਲ? ਹਾਂ ਉਹਨਾਂ ਵਿਚਾਰਿਆਂ ਕੋਲ ਤੇ ਉਹ ਵੀ ਨਹੀਂ ਸੀ। बटाले उस पास गए पहले फिर दिल्ली भी आ गए उन्होंने जो बटाले गए दिल्ली भी आए काफी उस वक्त जिधर जगह मिली होगी वो चला गया होगा ना जी। हाँ माता जी मैं पहले यह दसो कि तुम मैं कई दसे खतरी सी अरोड़े सी सुनियारे सी बमन भी सी हाँ, दसे मैं चूर भी सी हाँ, सारी बिरादरिया दसिया। अच्छा मैं दसो भावड़े सी उ किले भावड़िया का मंदिर तो साड़ी गली बिच ही सी पर सानू यह नहीं पता भावड़े हो गए जरूर क्योंकि जो मंदिर से तो भी होंगे पर उन्होंने सुनिया नहीं कदे कित्थे सान क्योंकि सानू तो उदों पता लगता सी चमासा उदों लगता सी। अच्छा। उदों आंदे हुंदे सी बड़ियां लेडीज भी बच्चे अपने नू लै के वह आंदियां हुंदियां सी उहदा पता। ओ बाहरों आंदियां सी? बाहरों आंदियां सी। अच्छा अच्छा। ओ तुहाडे किले दी नहीं हुंदियां सीगियां? ना किले दी हुंदियां ते पता हुंदा। अच्छा। बाहर ही एवें नहीं पता भाई किले दीआं ही होण दुकाना सी मुसलमान दुकाना भी सी हिंदुआ दी भी खतरिया
ਗਿਆਨ ਮਲਨ ਸੀ ਉਹਦਾ ਨਾਮ ਕੀ ਨਾਮ ਸੀਗਾ ਜੀ ਉਹਦੀ ਬੜੀ ਵੱਡੀ ਦੁਕਾਨ ਸੀ ਗਿਆਨ ਮਲਨ ਗਿਆਨ ਮਲਨ ਮਲਨ ਅੱਛਾ ਕਿਸੇ ਦੀ ਦੁਕਾਨ ਸੀਗੀ ਉਹਦੀ ਆਈ ਜਿਹੜੀ ਦਾਲਾਂ ਦੁਲਾ ਆਟਾ ਤੇ ਕਿਰਾਣੇ ਦੀ ਦੁਕਾਨ ਸੀ ਬਹੁਤ ਵੱਡੀ ਦੁਕਾਨ ਸੀ ਕਿੱਥੇ ਮੇਨ ਬਾਜ਼ਾਰ ਸੀ ਮੇਨ ਬਾਜ਼ਾਰ ਵਿੱਚ ਤੇ ਇਹ ਜਿਹੜਾ ਸੀਗਾ ਬੰਦਾ ਇਹ ਤੁਹਾਡੀ ਗਲੀ ਦਾ ਸੀਗਾ ਗਿਆਨ ਨਹੀਂ ਇਹ ਸਾਡੇ ਦੂਸਰੀ ਤਰਫ ਜਾਂਦਾ ਅੰਦਾਜ਼ਾ ਹੈ ਕਿਸ ਕਿਸ ਮਹੱਲੇ ਦਾ ਸੀਗਾ छोटा मोटा लिया सी पर साड़े भाभी जी सी ना वो अमृतसर तो लिया छे महीने का समान पता गल की सी साडे भाभी जी कहंदे 3000 रुपया सी उन्हां कोल जिस छोटा मोटा समान लेना फिरोजपुर जाना कदे किते जाना उन्होंने पता लगना भी जाना है उन्होंने उदो पैसे जेड़े देने ना उन्होंने जेड़े पैसे बचने ना ਉਹ ਕਹਿੰਦੇ ਆ ਮੈਂ ਉਹ ਥੋੜੇ ਥੋੜੇ ਕਰਕੇ 3000 ਰੁਪਿਆ ਜਮਾ ਕੀਤਾ ਹੋਇਆ ਸੀ ਜਨਾਨੀਆਂ ਨੇ ਇਹ ਤਾਂ ਜਨਾਨੀਆਂ ਦੀ ਆਦਤ ਹੈ ਉਹਨੇ ਸੁਣਿਆ ਜਿਹੜੀ ਇਹ ਨੋਟਬੰਦੀ ਜਦੋਂ ਮੋਦੀ ਸਾਹਿਬ ਨੇ ਕੀਤੀ ਸੀ ਉਦੋਂ ਵੀ ਜਨਾਨੀਆਂ ਦੇ ਬੜੇ ਪੈਸੇ ਨਿਕਲੇ ਵਿਚਾਰੀਆਂ ਇਹਨਾਂ ਕਹਿੰਦੇ ਮੈਂ ਨਾ 3000 ਰੁਪਿਆ ਇਕੱਠਾ ਕੀਤਾ ਉੱਥੇ ਮੇਰੀ ਮਾਸੀ ਦੀ ਕੁੜੀ ਸੀ ਅੱਛਾ ਜੀ ਮੈਂ ਗੋਦੀ ਚ ਮੇਰੀ ਮਾਸੀ ਦੀ ਲੜਕੀ ਸੀ ਹਾਂਜੀ ਉਹ ਠੀਕ ਹੈ ਹਾਂ ਤਾਂ ਇੱਥੇ ਹੋ ਜਾ ਬੇਟਾ ਇੱਥੇ ਹੋ ਜਾ मासी जी तुसी ये पैसे मन दो मैं थोड़े व्याज ते चढ़ा देना 3000 रुपया अच्छा ओ फिर छे छे महीने बाद ना व्याज लैन जांदे हुंदे सी अच्छा तो उत्थे हुंदे रहंदे सीगे ज्यादा भी लेना कुछ जनानियां कई ज्ञान दी सामने भैन तू मेरे लिए भी ले आई अमृतसर मिठाई दी मैं देखिया फ्रूट फराट ते बड़ा देखिया फ्रूटा दी हो सही दरबार शाम सानू रोज लै जांदी सी दरबार साहब ते बहुत गए लेकिन कई दी ओदा भी गई हुई दर्शन करके ते मैं हेठों दी वाड़ के अपनी चप्पल चुक लिया वह मैं बाजा मारे जरा रख दे सी कुड़िया किथे ला चली किथे ला चली मैं मेरिया चप्पल ने अभी मैं गल याद आ गया जेड़े तीर्थ स्थान ते जांदी सी ना अपना कफन मैं दस्या ना धो के लियांदी हुंदी सी
ਤੇ ਉਹ ਨਾ ਕਿਤੇ ਰੇਤ ਹੋਏਗੀ ਕੋਈ ਫਲਗੂ ਦੀ ਰੇਤ ਕਹਿੰਦੀ ਸੀ ਸਾਨੂੰ ਉਹਦਾ ਨਹੀਂ ਪਤਾ ਕੀ ਕਿਉਂ ਇੱਕ ਵਾਰੀ ਪਤਾ ਨਹੀਂ ਕਿਸੇ ਕੋਲ ਥੋੜ੍ਹੀ ਡੁੱਲ ਗਈ ਬੜਾ ਰੌਲਾ ਪਾਇਆ ਉਹਨੇ ਮੇਰੇ ਮੈਂ ਤਾਂ ਫਲਗੂ ਦੀ ਰੇਤ ਲਿਆਈ ਸੀ ਆਪਣੇ ਉੱਤੇ ਪਾਉਣ ਵਾਸਤੇ ਤੁਸੀਂ ਕੀਤੀ ਇਕੱਠੀ ਇਕੱਠੀ ਤਾਂ ਕਰ ਲਈ ਪਰ ਡਾਂਟਿਆ ਉਹਨੇ ਬੜਾ मरण दे बाद रब तक पहुंचन वास्ते कई सारे क्रियाक्रम करने हुंदे ने ते ओ कहंदे ने गया जाके जिदा हरिद्वार जांदे ने पर कहंदे ने कि गया जाके ते बंदे नूं मुक्ति मिली जांदी है ते उत्थे नदी पैंदी है गर्मियां छुट्टियां पहले आए ते फिर जो खत्म हो गई ना ओ अपने होस्टल लाहौर चले ते नारोवाल तो गड्डी चेंज होंदी सी उत्थे उतरे ਉਹਨਾਂ ਦਾ ਦੋਸਤ ਵੀ ਸੀ ਇੱਕ ਸੁਖਦੇਵ ਮਰਵਾ ਉਹ ਵੀ ਮੈਂ ਨਾਲ ਹੀ ਪੜ੍ਹਦਾ ਸੀ ਉਹ ਕਹਿੰਦੇ ਅਸੀਂ ਛੋਲੇ ਉੱਥੋਂ ਲਏ ਸਟੇਸ਼ਨ ਤੋਂ ਉਹਨਾਂ ਵੀ ਖਾਧੇ ਅਤੇ ਇਹਨਾਂ ਵੀ ਖਾਧੇ ਇਹਦੇ ਕਹਿੰਦੇ ਮੈਂ ਇਹਨਾਂ ਨੇ ਜਿਸ ਵਕਤ ਖਾ ਲਏ ਨਾ ਉਹਦੇ ਬਾਅਦ ਉਹਨਾਂ ਨੂੰ ਉਲਟੀਆਂ ਸ਼ੁਰੂ ਹੋ ਗਈਆਂ ਉਹ ਕਹਿੰਦਾ ਮੈਨੂੰ ਤਾਂ ਕੁਛ ਨਹੀਂ ਹੋਇਆ ਇਹਨੂੰ ਹੋ ਗਈਆਂ ਇਹਨਾਂ ਨੇ ਉਸ ਮੁੰਡੇ ਨੇ ਕਿਹਾ ਹੁਣ ਤੂੰ ਤੇਰਾ ਇਹ ਹਾਲ ਹੈ ਤੂੰ ਆਪਣੇ ਘਰ ਵਾਪਸ ਚਲਾ ਜਾ ਠੀਕ ਹੋਏਗਾ ਤਾਂ ਫਿਰ ਆਈ ਤੇ ਉਹ ਫਿਰ ਸਵੇਰ ਦੀ ਗੱਡੀ ਗਏ ਸੀ 12 ਵਜੇ ਮੇਰੇ ਮਾਤਾ ਜੀ ਕਹਿੰਦੇ ਆ ਮੈਂ ਦੇਖਿਆ ਮੈਂ ਕਿਹਾ ਸਮਾਨ ਤਾਂ ਸਾਡਾ ਲੱਗਦਾ ਮਹਿੰਦਰ ਉਹਨਾਂ ਦਾ ਮਹਿੰਦਰ ਰਾਏ ਮਹਿੰਦਰ ਦਾ ਲੱਗਦਾ ਤੇ ਉਹ ਕਹਿੰਦੇ ਮੈਂ ਦੇਖਿਆ ਤੇ ਆਏ ਪਿਆ ਮੈਂ ਕਿਹਾ ਤੈਨੂੰ ਕੀ ਹੋ ਗਿਆ ਕਹਿੰਦੇ ਮੇਰੀ ਤਬੀਅਤ ਖਰਾਬ ਹੋ ਗਈ ਅਸੀਂ ਕੋਈ ਨਹੀਂ ਸੁਸਿਆ ਪਰ ਉਹ ਬਿਮਾਰ ਹੀ ਰਹੇ ਹਾਂ ਕੁਛ ਨਾ ਕਦੇ ਉਲਟੀ ਹੋ ਜਾਣੀ ਬੜਾ ਇਲਾਜ ਕਰਾਇਆ ਮੇਰੇ ਪਿਤਾ ਜੀ ਸਿਆਲਕੋਟ ਵੀ ਲੈ ਕੇ ਗਏ ਡਾਕਟਰ ਵੱਡਾ ਹੋਏਗਾ ਡਾਕਟਰ ਕੋਈ ਇਹ ਨਹੀਂ ਪਤਾ ਹਸਪਤਾਲ ਲੈ ਗਏ ਸਿਆਲਕੋਟ ਵੀ 2-3 ਵਾਰੀ ਗਏ ਪਰ ਉਹ ਠੀਕ ਨਹੀਂ ਹੋਏ ਤੇ ਕਿੰਨੇ ਟਾਈਮ ਬਿਮਾਰ ਰਹੇ ਹੋ 6 ਸਾਲ ਕੀ ਪਤਾ ਸਾਲ ਹੀ ਰਹੇ ਹੁਣ ਸ਼ਕਲ ਸ਼ੁਕਲ ਸਭ ਯਾਦ ਹੈ ਪਰ 18 ਸਾਲ ਦੇ ਸੀ ਔਰ ਫਾਈਨਲ ਸੀ ਫਾਈਨਲ ਈਅਰ ਦੇ ਸੀਗੇ ਲੋਕੀ ਨਾ ਪੁੱਛਣਾ ਨਾ ਗਿੱਛਣਾ ਐਵੇਂ ਰਿਸ਼ਤੇ ਲੈ ਕੇ ਲੋਕਾਂ ਦੇ ਘਰੇ ਪਤਾ ਲੱਗਣਾ ਇੱਥੇ ਮੁੰਡਾ ਹੈ ਪੜ੍ਹਿਆ ਲਿਖਿਆ ਘਰ ਬਾਰ ਚੰਗਾ ਤੇ ਮੇਰੀ ਚਾਚੀ ਦੋਵੀਂ ਆਈ ਮਾਤਾ ਜੀ ਨੂੰ ਕਹਿੰਦੀ ਤੇਲ ਚੋ ਅੱਜ ਕਹਿੰਦੇ ਕੀ ਹੋਇਆ ਕਹਿੰਦੇ ਮਹਿੰਦਰ ਦਾ ਰਿਸ਼ਤਾ ਆਇਆ ਕਹਿੰਦੇ ਮੈਂ ਕਿਹਾ ਮਹਿੰਦਰ ਦਾ ਰਿਸ਼ਤਾ ਕਿੱਥੋਂ ਕਹਿੰਦੀ ਫਿਰ ਅੰਦਰ ਆ ਉਹਨਾਂ ਲੋਕ ਬੜੇ ਹੁੰਦੇ ਸੀ ਇਸ ਤਰ੍ਹਾਂ ਉਹ ਆ ਗਏ ਅਤੇ ਕੀ ਕੀਤਾ ਰਿਸ਼ਤਾ ਦੱਸਿਆ ਉਹ 5 ਰੁਪਏ ਅਤੇ ਛੁਹਾਰੇ ਦੇ ਕੇ ਗਏ ਅੱਛਾ ਇਹ ਉਦੋਂ ਉੱਥੇ ਸੀ ਲਾਹੌਰ ਜਦੋਂ ਇਹ ਰਿਸ਼ਤਾ ਹੋਇਆ ਫਿਰ ਭਾਬੀ ਜੀ ਕਹਿੰਦੇ ਪਹਿਲੇ ਉਹ ਕਿਤਾਬਾਂ ਤੇ ਲਿਖਿਆ ਹੁੰਦਾ ਸੀ ਕਾਪੀਆਂ ਤੇ ਤਾਂ ਮੈਨੂੰ ਦੱਸਿਆ ਨਹੀਂ ਫਿਰ ਭਾਬੀ ਜੀ ਸਾਡੇ ਕਹਿੰਦੇ ਦੱਸਣਾ ਤਾਂ ਚਾਹੀਦਾ ਹੌਲੀ ਹੌਲੀ ਕਰਕੇ ਫੁਸਲੂ ਕੇ ਤੇ ਦੱਸਤਾ ਉਹਨਾਂ ਨੂੰ ਬੜਾ ਗੁੱਸਾ ਆਇਆ ਦੱਸਦੇ ਹੋਏ ਕਿਉਂ ਘਬਰਾ ਰਹੇ ਸੀਗੇ ਬਈ ਪਤਾ ਨਹੀਂ ਮੰਨਦਾ ਅਜੇ ਪੜ੍ਹਦਾ ਪਿਆ ਕਹੇਗਾ ਤਾਂ ਉਹ ਕਹਿੰਦੇ ਤੁਸੀਂ ਮੇਰੇ ਕੋਲ ਪੁੱਛਿਆ ਨਹੀਂ ਵਿਆਹ ਮੈਂ ਪੜ੍ਹਨਾ ਨੌਕਰੀ ਕਰਨੀ ਹੈ ਤੁਹਾਨੂੰ ਵਿਆਹ ਦੀ ਪਈ ਦੀ ਹੈ ਅਤੇ ਉਹ ਫਿਰ ਨਾਰਾਜ਼ ਹੋ ਗਏ ਆਪਣੀਆਂ ਸਾਰੀਆਂ ਕਿਤਾਬਾਂ ਅਕਤੂਬਰ ਛੱਤ 'ਤੇ ਲੈ ਗਏ ਉੱਥੋਂ ਥੱਲੇ ਸੁੱਟੀ ਜਾਣ ਬੜਾ ਗੁੱਸੇ ਦੇ ਨਾਲ ਫਿਰ ਪਤਾ ਨਹੀਂ ਰੋਟੀ ਕਹਿਣ ਦੇਣ ਜਾਣ ਅਤੇ ਖਾਣ ਨਾ ਫਿਰ ਭਾਬੀ ਜੀ ਕਹਿੰਦੇ ਮੈਂ ਕਿਹਾ ਚੱਲ ਹੁਣ ਮੈਂ ਤੈਨੂੰ ਪੁੱਛਣਾ ਹੀ ਨਹੀਂ
ਆਪੇ ਤੈਨੂੰ ਭੁੱਖ ਲੱਗੇਗੀ ਤੇ ਆਏਗਾ। ਕਿੰਨੇ ਦਿਨ ਭੁੱਖੇ ਰਹੇ? ਪਤਾ ਨਹੀਂ, ਇੱਕ ਦੋ ਦਿਨ ਰਹੇ ਹੋਣੇ ਆ। ਫਿਰ ਹਾਰ ਕੇ ਖਾ ਲਈ ਰੋਟੀ, ਫਿਰ ਮੰਨ ਵੀ ਗਏ, ਮੰਨੇ ਨਹੀਂ, ਫਿਰ ਕਹਿੰਦੇ ਹੈ ਕੀ ਦੱਸਿਆ। ਉਹ ਨਾ ਛੁਹਾਰੇ ਛਿਪਾ ਵਿੱਚ ਕਹਿੰਦੇ ਛਪਾ ਛੁ ਕੇ ਰੱਖੇ ਹੋਏ ਸੀ, ਉਹਨਾਂ ਨਾਲ ਕੀੜਾ ਲੱਗ ਗਿਆ। ਦੇਖਣ ਤੇ ਕੱਢ ਕੇ ਸੁੱਟੀ ਜਾਣ, ਸੁੱਟੀ ਜਾਣ ਕਹਿੰਦੇ ਨਹੀਂ, ਉਹ ਕੀੜੇ ਵਾਲੇ ਸੀ ਨਾ, ਕਹਿਣ ਲੈ ਇਹ ਸਾਬਤ ਨਹੀਂ ਹੈਗਾ ਤੇ ਕੋਈ ਹੈ ਨਹੀਂ ਗਾ। ਤੇ ਭਾਬੀ ਜੀ ਕਹਿੰਦੇ ਕੋਈ ਇੱਕ ਅੱਧਾ ਨਿਕਲਿਆ, ਪਹਿਲਾਂ ਤਾਂ ਕੂੜੇ ਸੁੱਟੇ, ਫਿਰ ਨਾ ਸਾਰੇ ਇਕੱਠੇ ਕਰਕੇ ਨਾ ਕਹਿੰਦੇ ਭਾਬੀ ਜੀ ਤੁਸੀਂ ਕਹਿੰਦੇ ਨਾ ਸਗਨਾਂ ਦਾ ਹੁੰਦਾ, ਇਹਨੂੰ ਮੈਂ ਜਨ ਉੱਥੇ ਦੇਖ ਕੇ ਪਰਵਾ ਕੇ ਆਵਾਂ, ਇਕੱਠੇ ਕਰ ਲਏ। ਤੇ ਫਿਰ ਜਦੋਂ ਜਾਣ ਲੱਗੇ ਉਹ 5 ਰੁਪਏ ਵੀ ਦਿੱਤੇ। ਉਹ ਮੇਰੀ ਮਾਂ ਤਾਂ ਇਹੀ ਕਹਿੰਦੀ ਹੈ, ਕਹਿੰਦੀ ਉਹ 5 ਰੁਪਏ ਪਤਾ ਨਹੀਂ ਉਹਦੇ ਵਿੱਚੋਂ, ਉਹ ਕਹਿੰਦਾ ਮੈਂ ਛੋਲੇ ਲਏ ਨੇ। ਉਹ ਜਨਾਨੀਆਂ ਵਹਿਮ ਕਰਦੀਆਂ ਸੀ, ਉਹ ਜਦੋਂ ਕਾਲਜ ਜਾ ਰਹੇ ਸੀ ਤੇ ਉਹੀ ਵਾਲੇ 5 ਰੁਪਏ, ਹਾਂ ਕਹਿੰਦੇ ਉਹ ਵੀ 5 ਰੁਪਏ, ਹਾਂ ਲੈ ਗਏ, ਕਹਿੰਦੇ ਲਿਆਓ ਫਿਰ ਦਿਓ, ਕਹਿੰਦੇ ਆ ਤੇਰੇ ਸਹੁਰਿਓਂ ਆਏ ਨੇ। ਉਹ ਵਿਚਾਰੇ ਨੂੰ ਉਹ ਫਿਰ ਦੁਬਾਰਾ ਲਾਹੌਰ ਗਏ ਹੀ ਨਹੀਂ, ਜਾ ਹੀ ਨਹੀਂ ਪਾਏ ਲਾਹੌਰ। ਤੇ ਤੁਹਾਨੂੰ ਯਾਦ ਹੈ ਜਦੋਂ ਉਹਨਾਂ ਪੂਰੇ ਹੋਏ ਸੀਗੇ? ਮੈਨੂੰ ਸਭ ਯਾਦ ਹੈ। ਆਏ ਸੀਗੇ ਮਿਲੇ ਦੇ ਬੰਦੇ ਸਾਰੇ ਸੀਗੇ ਇਕੱਠੇ, ਸਭ ਮਹੱਲੇ ਦੇ ਬੱਚੇ ਸੀ। ਉਹਨਾਂ ਦੇ ਸਾਨੂੰ ਦੁੱਖ ਲੱਗਿਆ, ਪਰ ਇੰਨਾ ਨਹੀਂ। 44 ਦੀ ਗੱਲ ਹੈ, 44 ਦੀ ਗੱਲ ਹੈ। ਮਹੀਨਾ ਯਾਦ ਹੈ ਤੁਹਾਨੂੰ? ਮਈ ਦਾ ਮਹੀਨਾ ਹੀ ਸੀ, ਮਈ ਦਾ ਮਹੀਨਾ ਸੀ, ਅੱਛਾ ਗਰਮੀ ਦੀ ਛੁੱਟੀਆਂ ਦਾ। ਅੱਛਾ ਤੇ ਉਹ ਨਾ ਕਿਹੜੇ ਕਿਹੜੇ ਮਹੱਲੇ ਤੋਂ ਆਏ ਸੀ? ਅਫਸੋਸ ਉਹ ਤੇ ਇਹਨਾਂ ਤੇ ਮੈਨੂੰ ਨਹੀਂ ਪਤਾ, ਆਪਣੇ ਦੇ ਤੇ ਯਾਦ ਨੇ ਜਿਹੜੇ ਲੋਕੀ, ਪਰ ਛੋਟਾ ਜਿਹਾ ਸ਼ਹਿਰ ਸੀ, ਇੰਨੀ ਜਵਾਨ ਦੀ ਜਾਤ ਹੋਏ ਤੇ ਆਏ ਤੇ ਸਭ ਸੁਣ ਸਾਰੇ ਆਏ ਸੀ, ਉਹਨਾਂ ਦੇ ਸਾਨੂੰ ਇੰਨਾ। ਪਰ ਜਦੋਂ ਉਹਦੇ ਬਾਅਦ ਇੰਨਾ ਨਹੀਂ, ਸਾਡੇ ਮਾਮਾ ਜੀ ਹੋਰੀ ਮਾਸੀਆਂ, ਮਾਮਾ ਜੀ ਕਦੇ ਆਏ ਨਹੀਂ ਸੀ, ਰਾਵਲ ਪਿੰਡੀ ਹੁੰਦੇ ਸੀ ਨਾ, ਉਹ ਆਏ ਤੇ ਸਾਨੂੰ, ਮੈਂ ਇੰਨੀ ਖੁਸ਼, ਇਹ ਨਹੀਂ ਪਤਾ ਉਹ ਕਿਸ ਵਾਸਤੇ ਆਏ ਨੇ। ਬੱਚਿਆਂ ਨੂੰ ਤੇ ਜੋ ਸਾਹਮਣੇ ਹੁੰਦਾ ਉਹ ਹੀ ਦਿਖ ਰਿਹਾ ਨਾ। ਅਸੀਂ ਕਹੀਏ ਸਾਡੇ ਮਾਮਾ ਜੀ ਆਏ, ਸਾਡੇ ਮਾਮਾ ਜੀ ਆਏ, ਪਹਿਲੇ ਮਾਮੇ ਕਿੱਥੇ ਆਉਂਦੇ ਹੁੰਦੇ ਸੀ, ਅੱਜ ਕੱਲ੍ਹ ਤੇ ਆਉਂਦੇ ਨੇ ਜੀ ਜੀ, ਤੇ ਬੜੇ ਖੁਸ਼ ਬਈ ਸਾਡੇ ਮਾਮਾ ਜੀ ਆਏ ਆ ਸਾਡੇ ਘਰ। ਤੇ ਤੁਸੀਂ ਕਹਿੰਦੇ ਹੋ ਕਿ ਉਸ ਵੇਲੇ ਇੱਕ ਹੋਰ ਜਵਾਨ ਮੌਤ ਵੀ ਹੋਈ ਸੀ ਕਿਲੇ? ਉਹ ਸੇਠਾਂ ਦਾ ਲੜਕਾ ਸੀ, ਉਹਦਾ ਨਾਂ ਮੁੰਡਾ ਸੀ, ਕੀ ਨਾਂ ਸੀ ਉਹਦਾ? ਉਹਦਾ ਨਾਂ ਭੂਸ਼ਣ ਸੀ, ਭੂਸ਼ਣ ਭੂਸ਼ਣ। ਪਰ ਉਹਦੀ ਤੇ ਸ਼ਾਦੀ ਹੋਈ ਦੀ ਸੀ, ਇੱਕ ਬੱਚਾ ਵੀ ਸੀ, ਬੱਚਾ ਵੀ ਸੀਗਾ, ਇੱਕ ਸੀ ਪਤਾ ਨਹੀਂ ਦੋ, ਇੱਕ ਲੜਕੀ ਦਾ ਤੇ ਮੈਨੂੰ ਯਾਦ ਹੈ, ਕਹਿੰਦਾ ਸੀ ਕੁੜੀ। ਕੀ ਹੋਇਆ ਸੀ ਉਹਨੂੰ ਸੇਠਾਂ ਦੇ ਮੁੰਡੇ ਨੂੰ? ਇਹਨਾਂ ਨੂੰ ਪਤਾ, ਕਿਉਂਕਿ ਸੇਠਾਂ ਮੈਂ ਇੰਨਾ ਪਤਾ ਬਈ, ਦੋ ਜਾਣਿਆਂ ਦੀ ਕਹਿੰਦੇ ਸੀ ਕਿਲੇ ਵਿੱਚ ਇਸ ਵੇਲੇ ਕਹਿਰ ਦੀ ਮੌਤ ਹੋਈ ਹੈ, ਇੱਕ ਮੇਰੇ ਭਰਾ ਦੀ ਤੇ ਇੱਕ ਉਹਦੀ ਭੂਸ਼ਣ ਦੀ, ਉਹ ਵੀ ਬੜਾ ਜਵਾਨ ਸੀ। ਹਾਂ ਸਦਮਾ ਤਾਂ ਲੱਗਾ, ਵਿਚਾਰੇ ਕਹਿੰਦੇ ਮੈਂ ਸੋਚਿਆ ਸੀ ਮੇਰੇ ਨਾਲ ਕਮਾਉਣ ਲੱਗ ਜਾਏਗਾ ਬੱਚਾ, ਵਧੀਆ ਪੜ੍ਹਦੇ ਨੌਕਰੀ ਲੱਗ ਗਈ ਸੀ ਇੱਥੇ ਮੇਰੇ ਭਰਾ ਦੀ ਜਾਤ ਤੋਂ ਬਾਅਦ ਨਾ, ਉਹਨੀ ਤੇ ਹੁਣ ਯਾਦ ਆਇਆ, ਉਹ ਬਿਸ਼ੰਬਰ ਨੇ ਲੈ ਆਇਆ ਸੀ ਪਹਿਲੇ ਭਾਈ ਸਾਹਿਬ ਨੂੰ। ਹਾਂ ਮੇਰੇ ਜਦੋਂ ਭਰਾ ਦੀ ਜਾਤ ਹੋਈ ਸੀ ਨਾ ਸਾਡੇ ਨਾਲ, ਉਹ ਸੋਹਣੀ ਸੀ ਨਾ ਜਿਹਦਾ ਮੈਂ ਦੱਸਿਆ, ਉਹ ਬਿਸ਼ੰਬਰ ਨਾਲ ਸੋਹਣੀ, ਤੇ ਉਹ ਲੈ ਆਏ ਆਪਣੇ ਨਾਲ, ਕਹਿੰਦੇ ਮੈਂ ਇੱਥੇ ਨੌਕਰੀ ਲਵਾਵਾਂਗਾ, ਇਹਦਾ ਉਹਨਾਂ ਨੇ ਨੌਕਰੀ ਲਵਾਈ। ਮਤਲਬ ਫਾਦਰ ਆਇਆ ਹੋਏਗਾ ਜੋ ਆਪਣੇ ਨਾਲ ਹੀ ਲੈ ਗਏ, ਦੇਖੋ ਨਾ ਸਾਡੇ ਕੋਲ ਸਿਰਫ ਆਪਣੀ ਸਰਟੀਫਿਕੇਟ ਵਗੈਰਾ ਜੋ ਕੁਛ ਸੀ ਉਹ ਹੀ ਲੈ ਕੇ ਆਪਣੇ ਨਾਲ ਆਪਣੇ ਘਰ ਲੈ ਕੇ ਗਏ, ਫਿਰ ਨੌਕਰੀ ਲਵਾਈ ਉਹਨਾਂ ਨੇ। ਮੈਨੂੰ ਯਾਦ ਆ ਗਿਆ ਉਨੀ ਦੇਰ ਉਹਨੇ ਉੱਥੇ ਹੀ ਰੱਖਿਆ ਆਪਣੇ ਘਰ ਹੀ,
ਨੌਕਰੀ ਲੱਗੀ ਫੇਰ ਕਮਰਾ ਲੈ ਕੇ ਦਿੱਤਾ ਫੇਰ ਕਮਰਾ ਲੈ ਕੇ ਦਿੱਤਾ ਹਾਂ ਉੱਥੇ ਨਾਈ ਵਾਲ ਲੈ ਕੇ ਦਿੱਤਾ ਹਾਂ ਕਰੋਲ ਬਾਗ ਨਾਈ ਵਾਲ ਗਲੀ 48 ਨੰਬਰ ਕੱਲੇ ਰਹਿੰਦੇ ਸੀਗੇ ਫਿਰ ਉੱਥੇ ਉਹ ਹਾਂ ਉਹਦੇ ਤਾਂ ਕੱਲੇ ਹੀ ਸੀ ਅੱਛਾ ਫਿਰ ਮੇਰੀ ਭੈਣ ਜੀ ਆ ਗਏ ਤੇ ਉਹਨਾਂ ਫਿੱਤੇ ਫਿਰ ਅਸੀਂ ਆ ਹੀ ਗਏ ਸੀ ਸਾਰੇ ਫਿਰ ਤੁਸੀਂ ਵੀ ਲੋਕੀ ਜਦੋਂ ਦਿੱਲੀ ਆਏ ਹਾਂ ਫਿਰ ਉਸੇ ਮਕਾਨ 'ਚ ਤੁਸੀਂ ਰੁਕੇ ਹੋਗੇ ਉਸੇ ਮਕਾਨ ਜਿਸ ਜਿਸ ਮਕਾਨ 'ਚ ਤੁਹਾਡਾ ਭਰਾ ਸੀ ਤੁਹਾਡੇ ਦੂਜੇ ਨੰਬਰ ਤੇ ਭਰਾ ਰਹਿ ਰਹੇ ਸੀਗੇ ਹਾਂਜੀ ਅੱਛਾ ਇਹ ਹੁਣ ਕਰੀਏ ਤਾਂ ਜੁੜੀ ਹੈ ਹਾਂ ਮੈਨੂੰ ਹੁਣ ਯਾਦ ਆ ਗਿਆ ਪਾਕਿਸਤਾਨ ਬਣ ਜਾਣਾ ਚੰਗਾ ਮਾਤਾ ਜੀ ਬੜੀ ਸੋਹਣੀਆਂ ਗੱਲਾਂ ਦੱਸੀਆਂ ਗੱਲਾਂ ਕੁਛ ਰਹਿ ਵੀ ਗਈਆਂ ਹੋਣੀਆਂ ਨੇ ਹਾਂ ਕਈ ਹੋਰ ਭੁੱਲ ਜਾਂਦੀਆਂ ਨੇ ਨਾ ਹੋਰ ਕੋਈ ਗੱਲ ਹੋਈ ਤਾਂ ਕਹਿਣਾ ਚਾਹੁੰਦੇ ਹੋ ਚੰਗਾ ਮਾਤਾ ਜੀ ਕੋਈ ਗੱਲ ਰਹਿ ਗਈ ਆਪਣੇ ਮਹੱਲੇ ਦਾ ਕਿਸੇ ਦੇ ਬਾਰੇ 'ਚ ਦੱਸਣਾ ਹੋਏ ਹਾਂਜੀ ਭੁੱਲ ਗਏ ਹੋ ਤਾਂ ਦੱਸੋ ਜ਼ਰਾ ਇਸ ਦੇ ਬਾਰੇ 'ਚ ਹਾਂ ਕਿਸੇ ਸਭ ਦੇ ਹਾਂ ਸਾਡੇ ਉੱਥੇ ਉਹ ਮੈਂ ਦੱਸਿਆ ਨਾ ਮੇਲਾ ਰਾਮ ਦੇ 5 ਮੁੰਡੇ ਸੀ ਕਿਲੇ ਨਹੀਂ ਸੀ ਪਰ ਹੈ ਆਸ ਪਾਸ ਹੀ ਸੀ ਹਾਂ ਪਤਾ ਨੀ ਨਾਰੋਵਾਲ ਸੀ ਜਾਂ ਸਿਆਲਕੋਟ ਸੀ ਜਾਂ ਪਸਰੂਰ ਇਹਨਾਂ ਨੀ ਪਤਾ ਹੈ ਨੇੜੇ ਕਿਉਂ ਆਉਂਦਾ ਰਹਿੰਦਾ ਸੀ ਤੇ ਉੱਥੇ ਨਾ ਇੱਕ ਸ਼ਦਾਈ ਹੁੰਦਾ ਸੀ ਉਹਦਾ ਨਾਂ ਸਿਖਰੈਤੀ ਸਾਡੀ ਗਲੀ ਸਿਖਰੈਤੀ ਸ਼ਦਾਈ ਕਾਫੀ ਜਵਾਨ ਸੀ ਉਹ ਤਾਂ ਜਵਾਨ ਸੀ ਮਤਲਬ ਕਾਫੀ ਉਮਰ ਦਾ ਸੀ ਤੇ ਮਤਲਬ ਕੁੜੀ ਕੁਛ ਨਾ ਕੁਛ ਕਰਦਾ ਕੁੜੀਆਂ ਲੋਕ ਬੱਚੇ ਉਹਨੂੰ ਦੇਖ ਕੇ ਦੌੜ ਜਾਂਦੇ ਕਿਸੇ ਘਰ ਡਰਦਾ ਨਹੀਂ ਸੀ ਕੁੜੀ ਦੇਖੀ ਉਹਦੀ ਗੁੱਤ ਘੁਮਾਤੀ ਪਕੜ ਕੇ ਗੁੱਤ ਤੋਂ ਐਂ ਝਟਕੇ ਦੇਣਾ ਡਰ ਕੇ ਦੌੜ ਜਾਂਦਾ ਨਹੀਂ ਤਾਂ ਕਿਸੇ ਦੇ ਕਾਬੂ ਨੀ ਸੀ ਰਾਮਾ ਸੰਤਾਲੀ ਵੇਲੇ ਨੂਰ ਸੀ ਉਹ ਕੁੜੀ ਦਾ ਨਾਂ ਜਿਹੜੀ ਸਿੱਧੀ ਸੀ ਉਹ ਤਾਜੀ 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 ਕਰਕੇ ਨੂਰ ਦੀ ਕੁੜੀ ਸੀਗੀ ਕਿੰਨੀ ਵੱਡੀ ਸੀਗੀ ਉਹ ਤੇ ਹੋਏਗੀ 12-13 ਸਾਲ ਦੀ ਉਦੋਂ ਹੋਣੀ 12-13 ਸਾਲ ਦੀ ਸੀ ਕਿਤਾ ਜੀ ਅੱਛਾ ਬੋਲ ਲੈਂਦੀ ਸੀ ਕਿ ਨਹੀਂ ਬੋਲ ਨਹੀਂ ਸੀ ਤਾਤਾ ਕੋਈ ਅੱਛਾ ਬੋਲ ਨਹੀਂ ਸੀ ਸਾਜੀ ਅੱਛਾ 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 ਠੀਕ ਹੈ ਮਾਤਾ ਜੀ ਤੇ ਮਾਤਾ ਜੀ ਕਹਿ ਦੱਸੋ ਇਹ ਵਾਰ ਤੁਸੀਂ ਕਹਿੰਦੇ ਕਿ ਕਈ ਲੋਕੀ ਕਹਿੰਦੇ ਸੀ ਕਿ ਤੁਹਾਡਾ ਜਿਹੜਾ ਮਕਾਨ ਸੀ ਕਿਸੇ ਥਾਣੇਦਾਰ ਨੇ ਮੱਲਿਆ ਸੀ ਕੁਛ ਸੁਣਿਆ ਲੋਕੀ ਦੱਸਦੇ ਸੀਗੇ ਹਾਂ ਲੋਕੀ ਕਹਿੰਦੇ ਉੱਥੇ ਥਾਣੇਦਾਰ ਆ ਗਿਆ ਸੀ ਮੈਨੂੰ ਨਹੀਂ ਪਤਾ ਅੱਗੇ ਪਤਾ ਨੀ ਸੱਚੀ ਗੱਲ ਹੈ ਜਾਂ ਝੂਠੀ ਗੱਲ ਮਾਤਾ ਜੀ ਚਲੋ ਬੜੀਆਂ ਚੰਗੀਆਂ ਗੱਲਾਂ ਦੱਸੀਆਂ ਤੇ ਕੁਛ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਤੁਸੀਂ ਕੁਛ ਹਾਂ ਗੱਲ ਜੇ ਮਨ ਚ ਰਹਿ ਗਈ ਹੋ ਤੇ ਕਹਿ ਮਨ ਚ ਇਹ ਵੇ ਸਾਨੂੰ ਉਹਨਾਂ ਦਾ ਸਰਵਰ ਹੋ ਜਾਂਦਾ ਤੇ ਨਾਲ ਤਾਂ ਬੜਾ ਪਿਆਰ ਸੀ ਪਰ ਉਹ ਕਿੱਥੇ ਹੁਣ ਹੋਣੇ ਆ ਤੇ ਅਨਵਰ ਤੇ ਪਰਵੀਨ ਪੀਨੋ ਉਹ ਤੇ ਹੋ ਸਕਦਾ ਹੁਣ ਉਹ ਛੋਟੇ ਸੀ ਸਾਡੇ ਕੋਲ ਤੇ ਉਹਨਾਂ ਦੀ ਮਾਂ ਨਾਲ ਸਾਨੂੰ ਉਹ ਬੜੀ ਅੱਛੀ ਸੀ ਸੋਹਣੀ ਬੜੀ ਸੀ ਸਾਡੇ ਘਰ ਵੀ ਆਉਂਦੀ ਹੁੰਦੀ ਸੀ ਇਕਬਾਲ ਉਹ ਬੜੀ ਅੱਛੀ ਸੀ ਤੇ ਸਰਵਰ ਨੂੰ ਵੀ ਪਰ ਉਹਨਾਂ ਨਾਲ ਅਸੀਂ ਗੱਲਬਾਤ ਨਹੀਂ ਕਦੇ ਵੱਡਿਆਂ ਨਾਲ ਉਹਨਾਂ ਨਾਲ ਕੀਤੀ ਕਦੀ ਅਨਵਰ ਪੀਨੋ ਜਾਂ ਉਹਨਾਂ ਦੇ ਬੱਚੇ ਕਦੀ ਤੁਹਾਡੇ ਨਾਲ ਗੱਲ ਕਰਨਾ ਚਾਹਾਂ ਤੇ ਮੈਨੂੰ ਬੜੀ ਖੁਸ਼ੀ ਹੋਏਗੀ ਮੈਂ ਉਹਨਾਂ ਨੂੰ ਬਹੁਤ ਕੁਛ ਦੱਸਾਂਗੀ ਉਹਨਾਂ ਦੇ ਪਰਿਵਾਰ ਦੇ ਬਾਰੇ 'ਚ ਅੱਛਾ ਜੀ ਕਦੀ ਉਹਨਾਂ ਨੂੰ ਮੌਕਾ ਮਿਲਿਆ
दिल्ली आने का कस्ते आने का स्वागत करोगे, इस्तकबाल करोगे अपने घर क्यों क्यों नहीं सानू ते बिल्कुल अपने करा परिवार भी करा उथे रोकी लेंदे सी हुण भी सानू हुण ते लोकां दे विचार ही बड़े उच्च हो गए ने। अच्छा पहले तो लोकी फिर भी थोड़ा हिंदू मुसलमान वो भी इस करके कि वो मीट खांदे सन। अच्छा जी असि लोकी खांदे नहीं सी ना इस करके थोड़ा जिहा करदे सी नहीं ते होर ते कोई इन्हां दे नाल डिफरेंस ते कोई विचार नहीं करदे किसे हुण ते कोई नहीं। चंगा जी याद आया मेनू ते मैं जरूर दसांगी। बड़िया सोनिया गल्लां दसियां बड़ा दिल खुश होया ते तुहाडी सेहत बनी रहे ते खुश रहो। बहुत बहुत मेहरबानी शुक्रिया जी।